The next performance is a Hindustani vocal presentation by Dr. Harvinder Singh, accompanied by Professor Gurmeet Singh on harmonium and Shri AVIRBHAV Verma on tabla. In an age where maestros of the older generation express fear of the decadence of our grand tradition, Dr. Singh's music stands like the Colossus, as an eternal reminder of the strength of this great art. Born on 15th August 1964, Dr. Harvinder Singh was initiated into music by his father, freedom fighter Bhai Santa Singh, a noted Gurbani Kirtankar and an ex-serviceman. Dr. Harvinder Singh is a disciple of the Khalifa of Agra, Gharana Ustad Yunus Hussain Khan, and the present torchbearer of Agra Gharana Pandit Yashpal Shagunpia. Both of them taught Dr. Singh the unique traits of Agra Gayaki, uncommon ragas and rare compositions. He also learned the nuances of the Khayal Gayaki from Pandit Lakshman Krishan Rao Pandit and Pandit Atam Prakash Sharma of Gwalior Gharana. Ustata Lochan Singh, disciple of Ustad Abdul Wahid Khan of Kirana Gharana, and Vichitra Veena player Pandit Gopal Krishan, disciple of Sitar Maestro Pandit Ravi Shankar of the Meher Gharana. He received training in prominent gharanas, Agra, Gwalior, and Kirana. With a blessed voice and gifted ability, he uniquely blends the different traditions in his own style with the predominance of the Agra Gayaki. His style is marked for attractive alap, Behlava, Bol-Alaap, Bol-Baant, Bol-Taans, Layakaari, and unique rendition of compositions. Other than Khayal, he is equally proficient in Drupad, Dhamar, Thumri, Tarana and Bhajan. He is a graded artist of the All India Radio. He has been awarded with the Sangeet Manishi Award by Rashtriya Sangeet Tagya Parivar. Accompanying him on tabla is Shri AVIRBHAV Verma, son of renowned maestro Shri Pavan Verma of Punjab Gharana. He is an international tabla player and won many awards for his contribution to the music industry. AVIRBHAV accompanied his father in performances in Indonesia and Europe. His mother, late Srimati Gandhar Verma, is a trained vocalist and a radio TV artist. ਹੁਣ ਮੈਂ ਉਸ ਸ਼ਖਸੀਅਤ ਨੂੰ ਆਪ ਸਭ ਦੇ ਰੂਬਰੂ ਕਰਵਾਉਣ ਜਾ ਰਹੀ ਹਾਂ ਜਿਨ੍ਹਾਂ ਦਾ ਹਿੰਦੁਸਤਾਨੀ ਸ਼ਾਸਤਰੀ ਸੰਗੀਤ ਦੇ ਵਿਕਾਸ ਵਿੱਚ ਉੱਗਾ ਯੋਗਦਾਨ ਹੈ। ਮੇਰੀ ਮੁਰਾਦ ਹੈ ਡਾਕਟਰ ਹਰਵਿੰਦਰ ਸਿੰਘ ਜੀ ਤੋਂ। ਆਪ ਨੇ ਸੰਗੀਤ ਦੀ ਵਿਧੀਵਤ ਤਾਲੀਮ ਆਗਰਾ ਘਰਾਣੇ ਦੇ ਖਲੀਫਾ ਉਸਤਾਦ ਯੂਨਸ ਹੁਸੈਨ ਖਾਂ ਪਾਸੋਂ ਲਈ। ਇਸ ਤੋਂ ਇਲਾਵਾ ਆਪ ਨੇ ਗਵਾਲੀਅਰ ਘਰਾਣੇ ਦੇ ਪੰਡਿਤ ਲਕਸ਼ਮਣ ਕ੍ਰਿਸ਼ਨ ਰਾਓ, ਪੰਡਿਤ ਆਤਮ ਪ੍ਰਕਾਸ਼ ਅਤੇ ਕਿਰਾਨਾ ਘਰਾਣੇ ਦੇ ਉਸਤਾਦ ਤ੍ਰਿਲੋਚਨ ਸਿੰਘ ਆਦਿ ਗੁਰੂਆਂ ਪਾਸੋਂ ਵੀ ਸੰਗੀਤ ਦੇ ਗੁਰ ਸਿੱਖੇ। ਮੌਜੂਦਾ ਸਮੇਂ ਆਪ ਆਗਰਾ ਘਰਾਣੇ ਦੇ ਹੀ ਸਿਰਮੌਰ ਪੰਜਾਬੀ ਸ਼ਾਸਤਰੀ ਸੰਗੀਤਕਾਰ ਪੰਡਿਤ ਯਸ਼ਪਾਲ ਸ਼ਗੁਨਪੀਆ ਪਾਸੋਂ ਸੰਗੀਤ ਦੀ ਵਿਧੀਵਤ ਤਾਲੀਮ ਗ੍ਰਹਿਣ ਕਰ ਰਹੇ ਹੋ। ਆਪ ਆਲ ਇੰਡੀਆ ਰੇਡੀਓ ਦੇ ਪ੍ਰਮਾਣਿਤ ਕਲਾਕਾਰ ਹੋ। ਆਪਨੇ ਸ਼ਾਸਤਰੀ ਸੰਗੀਤ ਵਿੱਚ ਬਹੁਗਿਣਤੀ ਖਿਆਲ ਦੀਆਂ ਬੰਦਿਸ਼ਾਂ, ਸੁਗਮ ਸੰਗੀਤ ਵਿੱਚ ਗੀਤ, ਗਜ਼ਲ, ਸ਼ਬਦ, ਭਜਨ ਦੀਆਂ ਅਨੇਕ ਬੰਦਿਸ਼ਾਂ ਰਚੀਆਂ। ਡਾਕਟਰ ਹਰਵਿੰਦਰ ਸਿੰਘ ਜੀ ਹੋਰਾਂ ਨਾਲ ਹਾਰਮੋਨੀਅਮ ਸੰਗੀਤਕਾਰ ਵਜੋਂ ਪਹੁੰਚੇ ਡਾਕਟਰ ਗੁਰਮੀਤ ਸਿੰਘ ਜੀ ਦਾ ਵੀ ਕਿਸੇ ਜਾਣ ਪਹਿਚਾਣ ਦੇ ਮੁਹਤਾਜ਼ ਨਹੀਂ। ਆਪ ਉੱਚ ਕੋਟੀ ਦੇ ਗਾਇਕ ਸੰਗੀਤਕਾਰ ਹੋਣ ਦੇ ਨਾਲ ਨਾਲ ਉੱਘੇ ਸੰਗੀਤਕਾਰ ਵਜੋਂ ਵੀ ਜਾਣੇ ਜਾਂਦੇ ਹੋ। ਆਪ ਦੀ ਸੰਗੀਤਕ ਤਾਲੀਮ ਆਪਣੇ ਪਿਤਾ ਸਰਦਾਰ ਬਲਦੇਵ ਸਿੰਘ ਮੌਜੀ, ਪ੍ਰੋਫੈਸਰ ਬਿਹਾਰੀ ਲਾਲ ਮਹਿਤਾ, ਸ਼੍ਰੀ ਭਗਵਾਨ ਦਾਸ ਸੈਣੀ, ਆਗਰਾ ਘਰਾਣੇ ਦੇ ਉਸਤਾਦ ਯੂਨਸ ਹੁਸੈਨ ਖਾਂ ਸਾਹਿਬ ਅਤੇ ਪੰਜਾਬ ਵਿੱਚ ਆਗਰਾ ਘਰਾਣੇ ਦੇ ਥੰਮ ਵਜੋਂ ਜਾਣੇ ਜਾਂਦੇ ਪੰਡਿਤ ਯਸ਼ਪਾਲ ਸ਼ਗੁਨਪੀਆ ਪਾਸੋਂ ਹੋਈ। ਆਪ ਆਲ ਇੰਡੀਆ ਰੇਡੀਓ ਦੇ ਪ੍ਰਮਾਣਿਤ ਕਲਾਕਾਰ ਹੋ। ਆਪ ਜੀ ਦਾ ਵੀ ਇਸ ਮੰਚ 'ਤੇ ਪਹੁੰਚਣ 'ਤੇ ਮੈਂ ਨਿੱਘਾ ਸਵਾਗਤ ਕਰਦੀ ਹਾਂ। ਤਬਲਾ ਸੰਗਤਕਾਰ ਵਜੋਂ ਪਹੁੰਚੇ ਸ਼੍ਰੀ ਅਭਿਰਭਾਵ ਜੀ ਦਾ ਵੀ ਇਸ ਮੰਚ 'ਤੇ ਮੈਂ ਨਿੱਘਾ ਸਵਾਗਤ ਕਰਦੀ ਹਾਂ। ਆਪਨੇ ਆਪਣੀ ਸੰਗੀਤਕ ਤਾਲੀਮ ਆਪਣੇ ਮਾਤਾ ਪਿਤਾ ਸ਼੍ਰੀ ਪਵਨ ਕੁਮਾਰ ਵਰਮਾ ਅਤੇ ਮਿਸਿਜ਼ ਗੰਧਰਵ ਵਰਮਾ ਪਾਸੋਂ ਪ੍ਰਾਪਤ ਕੀਤੀ। ਸੋ ਹੁਣ ਮੈਂ ਸਰੋਤਿਆਂ ਅਤੇ ਕਲਾਕਾਰਾਂ ਵਿਚਕਾਰ ਜ਼ਿਆਦਾ ਸਮਾਂ ਨਾ ਲੈਂਦੀ ਹੋਈ ਡਾਕਟਰ ਹਰਵਿੰਦਰ ਸਿੰਘ ਜੀ ਅਤੇ ਉਹਨਾਂ ਨਾਲ ਪਹੁੰਚੇ ਸੰਗੀਤਕਾਰਾਂ ਨੂੰ ਅਰਜ਼ ਕਰਦੀ ਹਾਂ ਕਿ ਉਹ ਸਟੇਜ 'ਤੇ ਆਉਣ ਅਤੇ ਆਪਣੇ ਰਸ ਭਿੰਨੇ ਗਾਇਨ ਨਾਲ ਸਰੋਤਿਆਂ ਨੂੰ ਅਨਾਹਤ ਨਾਂ ਦਾ ਅਹਿਸਾਸ ਕਰਵਾਉਣ ਜੀ। ਡਾਕਟਰ ਹਰਵਿੰਦਰ ਸਿੰਘ ਜੀ, ਹੈਲੋ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਰਬ ਅਕਾਲ ਚੈਨਲ ਕੈਲਗਰੀ ਦੇ ਜਿੰਨੇ ਵੀ ਸਰੋਤਾ ਨੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਮੌਕਾ ਦਿੱਤਾ ਮੈਨੂੰ ਤੁਹਾਡੇ ਸਨਮੁੱਖ ਹੋਣ ਦਾ ਔਰ ਮੈਨੂੰ ਗਾਣਾ ਗਾਉਣ ਦਾ ਮੌਕਾ ਦਿੱਤਾ, ਇਹਦਾ ਬਹੁਤ ਬਹੁਤ ਧੰਨਵਾਦ। ਔਰ ਤੁਸੀਂ ਜਿਹੜਾ ਕੰਮ ਕਰ ਰਹੇ ਹੋ,
ਇਹ ਸੋਸਾਇਟੀ ਇਹ ਬੜਾ ਵੱਡਾ ਇੱਕ ਕੰਮ ਹੈ ਜਿਹੜਾ ਸ਼ਾਸਤਰੀ ਸੰਗੀਤ ਨੂੰ ਤੁਸੀਂ ਅੱਗੇ ਲੈ ਕੇ ਔਰ ਉਹਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਇੰਨਾ ਯੋਗਦਾਨ ਦੇ ਰਹੇ ਹੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਔਰ ਅੱਜ ਮੈਂ ਆਪਣੇ ਗਾਇਨ ਦਾ ਆਰੰਭ ਰਾਗ ਜੈ ਜੈਵੰਤੀ ਤੋਂ ਸ਼ੁਰੂ ਕਰ ਰਿਹਾ, ਜਿਹਦੇ ਵਿੱਚ ਮੈਂ ਦੋ ਰਚਨਾਵਾਂ ਵਿਲੰਬਿਤ ਖਿਆਲ ਔਰ ਦਰੁਤ ਖਿਆਲ ਦੋਨੋਂ ਟ੍ਰੈਡੀਸ਼ਨਲ ਬੰਦਿਸ਼ਾਂ ਨੇ ਆਗਰਾ ਘਰਾਣੇ ਦੀਆਂ, ਉਹ ਮੈਂ ਪੇਸ਼ ਕਰ ਰਿਹਾ। ਅਤੇ ਮੇਰੇ ਨਾਲ ਤਬਲੇ ਦੇ ਉੱਤੇ ਆਵਿਰਭਾਵ ਜੀ ਨੇ ਔਰ ਹਾਰਮੋਨੀਅਮ 'ਤੇ ਮੇਰੇ ਨਾਲ ਪ੍ਰੋਫੈਸਰ ਗੁਰਮੀਤ ਜੀ ਨੇ, ਗੁਰਮੀਤ ਸਿੰਘ ਜੀ। ਤਾਨਪੂਰੇ 'ਤੇ ਪਿੱਛੇ ਸੌਰਭ ਸੂਦ ਜੀ ਨੇ, ਇਹ ਵੀ ਡਾਕਟਰ ਨੇ, ਪ੍ਰੋਫੈਸਰ ਨੇ। ਔਰ ਨਾਲ ਐਡਵੋਕੇਟ ਅਰੁਣਦੀਪ ਸਿੰਘ ਮੇਰੇ ਨਾਲ ਤਾਨਪੂਰੇ 'ਤੇ ਸੰਗਤ ਕਰ ਰਹੇ। ਔਰ ਹੁਣ ਮੈਂ ਆਪਣੇ ਗਾਣੇ ਦਾ ਆਰੰਭ ਰਾਗ ਜੈ ਜਵੰਤੀ ਤੋਂ ਕਰ ਰਿਹਾ। Wow.
Bye.
Bye.
Ah,
The next performance is a Hindustani vocal presentation.